उसे सुन रहे हो चावला न्यूज नेटवर्क टोरंटो CNN टोरंटो। चावला न्यूज नेटवर्क टोरंटो ते लो फिर सरदार जसवीर सिंह जी पट्टी साडे नाल जुड़ चुके ने, उन्होंने गलबात करांगे अज दी इस महफिल दे विच। पट्टी साहब वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह। जी एक तुहाडे बहुत ही ज्यादा फैन ने सरदार मनजीत सिंह सिद्धू, कहिंदे कि पट्टी साहब नूं मेरी फतेह जरूर बुलाउणी, और दिन जावे रात जावे हनेरी होवे बाछड़ होवे स्नो पैंदी होवे मीह पैंदा होवे छुट्टी होवे चाहे ना होवे, अज जदों दा रिपीट शुरू किया शो चावला जी जरूर सुनीदा, ते जिन्ना समा होवे लाइव भी सुनदे आ, नहीं तो यह प्रोग्राम दोबारा असीं सुनदे रहिंदे पट्टी साहब दे जे तुहाडे प्रोग्राम दे फैन आ। सिद्धू साहब बहुत बहुत शुक्रिया मेहरबानी, ते पट्टी साहब सत श्री अकाल बुला दो जी उन्हां नूं। बिल्कुल जी, मैं उन्होंने वाहेगुरु जी का खालसा ते वाहेगुरु जी की फतेह दे नाल धन्नवाद भी करदा जिहड़ा उन्होंने माण बख्शिया वा। बहुत बहुत मेहरबानी सिद्धू साहब, तुसीं साडे नमाणे जे बंदे ने नक मान दिता वा, तुहाडी बहुत बहुत धन्नवाद। तुसीं प्रोग्राम सुणदे उहदे लई भी धन्नवाद। कोशिश सिद्धू साहब हुंदी आ वी वध तों वध जानकारी असीं अपने सुरदे सांझे करिए। वीर जी जदों किते अमृतसर आयो गुरु की नगरी जरूर दर्शन दिओ जी। सिद्धू नूं पिया घाटा, ते कांग्रेस प्रधान की चोण टल गई है, ते कैप्टन साहब दीआं हो गईआं ने पौं बारां वाशां खेडीआं, कहिंदे इहनूं की कहना चाहोगे? उम्मीद कीती जा रही सी जी जिहड़ी कांग्रेस प्रधान की चोण होएगी ते राहुल गांधी प्रधान बन जाणगे ते उहनां दे प्रधान बनते नवीं समीकरण पैदा होणी, क्योंकि जो इस वे कांग्रेस की हालात बने पे पंजाब दे विच, वैसे ते पूरे देश दे विच हालात माड़े बने पे, ते पंजाब दे जो हालात बने पे ने उन्होंने एक चिंता च पाया सारे। हुण जिहड़ी कल मीटिंग हुई है उहदे सर्वसम्मति नाल फैसला किया गया भाई अजे प्रधान की चोण रहण दिओ, कोविड की गल आ, कोविड दे चोण चोण ना तुसीं करो, लेकिन जिहड़ी अपनी हारी उत्ते विचार चर्चा करो। खड़क अर्जुन मलगे ने कुछ दोष लाए जी, फलाना दोषी है ना नहीं लिया किसी का, लेकिन गुलाम नदी आजाद ने कहा कि बातां ना पाओ सीधा नाम लाओ जी तुसी गल करते हो। ते सोनिया गांधी ने भी इन्नी गल की इतने कमेटी बना के पता करो भी असि हारे क्यों आ, आसाम साड़ी हार क्यों हुई है, साड़ी बंगाल जन्नी मंदली हालत क्यों हुई है, इहदा पता कीता जावे। क्यों कांग्रेस पार्टी जिहड़ी सी किसे वेले पूरे देश ते राज करदी सी, अज्ज जो हालत उहदी बन चुकी आ उहते सानूं विचार चर्चा करनी पैगी। बिल्कुल, ते जे किते प्रधान दी चोण जिहड़ी 23 जून नूं अनाउंस कीती सी हो जांदी, ते फिर उम्मीद सी कि सिद्धू दीआं पौंबारां हो जाणियां सीआं, ते फिर संकट दे बंदे जिहड़े उह कैप्टन साहब ते मटाउण लग पैणे सी। लेकिन कैप्टन साहब ने हम छा दिता भी सिद्धू वाली सीट अभी भरनी चाहते हैं, वो किदे हिस्से आ पता नहीं, लेकिन जिस तरीके का सिद्धू ट्वीटो ट्वीट ट्वीट से ट्वीट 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 करी जा रहे थे, तो कैप्टन साहब काफी खफा ने। खफा होने से पहला तो उन्होंने दो मंत्री जेडे खासम खास थी राणा सोढी जिन्हों के तुम पता एक केस हो रहा 420 का, ते दूजे जिद्दियां नूं केस तों बचाया गया धर्मसोत, दोनों ते बोलने बोलना सीगा। ब्रह्मिंद्रा साहब आए ने, ते ब्रह्मिंद्रा साहब दी 2016 तक पूरा कैप्टन साहब दे नाल पूरी तनातनी बनी पई सी, जिहनूं पंजाबी चप इट कुत्ता कह रहे ने, लेकिन उहदे विच 2016 च वोटा होया, ते हुण भावें बद्दे मन आए भावें सबूते मन आए आ, उहनां हाईकमान नूं कहा भी भाई इहनूं सिद्धू नूं बाहर कढो। ਉਹਦੇ ਨਾਲ ਸੁੰਦਰ ਸ਼ਾਮ ਜੀ ਆਏ ਨੇ, ਉਹਦੇ ਨਾਲ ਧਰਮ ਸੋਧਰੀ ਫਿਰ ਆਏ, ਮਤਲਬ ਅਜੇ ਤੱਕ 4 ਮੰਤਰੀ ਸਿਰਫ ਬੋਲ ਸਕਦੇ ਨੇ ਕੈਪਟਨ ਦੇ ਹੱਕ ਵਿੱਚ, ਇੰਨੀ ਸਲੋ ਸਪੀਡ। ਤੇ ਦੂਜੇ ਪਾਸੇ ਭਰਤਿੰਦਰ ਚਾਹਲ ਦੀ ਡਿਊਟੀ ਲਾ ਦਿੱਤੀ ਗਈ ਵੀ ਜਿਹੜੇ MLA ਨਾਰਾਜ਼, ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਵਾਸਤੇ ਤੁਸੀਂ ਉਪਰਾਲੇ ਕਰੋ। ਤੇ ਕੱਲ ਭਰਤਿੰਦਰ ਚਾਹਲ ਜਿਹੜੇ ਆ ਉਹ ਸੁੱਖੀ ਰੰਧਾਵੇ ਦੇ ਘਰ ਵੀ ਦਿੱਸੇ ਨੇ, ਉੱਥੇ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਇਹਦੇ ਬਾਰੇ ਜਾਣਕਾਰੀ ਨਹੀਂ। लेकिन जेड़ी मीटिंग बिट्टू दी बाजवा बाजवे दी और सुखी रंधावे दी कांगड़ दी चन्नी दी हुई है, इन्हें एक साहबंदी और खड़ी करती, दो तजे है सिद्धू केमा
ਤੇ ਕੈਪਟਨ ਖੇਮਾ ਤੇ ਇੱਕ ਸਫਬੰਦੀ ਹੋਰ ਹੋ ਗਈ ਹੈ। ਲੇਕਿਨ ਇਹਨਾਂ ਵਿੱਚ ਸਾਰੇ ਬੰਦੇ ਉਹਦੇ ਜਿਹੜੇ ਕਾਂਗਰਸ ਛੱਡ ਕੇ ਜਾਣ ਵਾਲੇ ਨਹੀਂ, ਕਾਂਗਰਸ ਦੇ ਵਿੱਚ ਰਹਿ ਕੇ ਜੰਗ ਲੜਨ ਵਾਲੇ। ਤੇ ਹੁਣ ਵੇਖੋ ਆਉਣ ਵਾਲੇ ਸਮੇਂ ਚ ਇਹਦੇ ਨਤੀਜੇ ਕੀ ਨਿਕਲਦੇ ਆ, ਕਿਉਂਕਿ ਕੋਟਕਪੂਰਾ ਜੱਜ ਜਿਹੜੀ ਜਾਂਚ ਜਿਹੜੀ ਆ ਉਹ ਜਿਹੜੀ ਰੱਦ ਹੋਈ ਆ ਉਹਨੂੰ ਲੈ ਕੇ ਕਾਫੀ ਚਿੰਤਤ ਨੇ ਵੀ ਲੋਕਾਂ ਚ ਜਾਣਾ ਕਦ ਕੀ ਲੈ ਕੇ ਆਉਣਾ ਸੀ, ਕੀ ਮੂੰਹ ਲੈ ਕੇ ਜਾਵਾਂ ਜੀ। ਕਭੀ ਸੋਚਤਾ ਹੂੰ ਕਿ ਮੈਂ ਕੁਛ ਕਹੂੰ, ਕਭੀ ਸੋਚਤਾ ਹੂੰ ਕਿ ਮੈਂ ਚੁੱਪ ਰਹੂੰ, ਆਦਮੀ ਜੋ ਕਹਿਤਾ ਹੈ ਆਦਮੀ ਜੋ ਸੁਣਤਾ ਹੈ, ਜ਼ਿੰਦਗੀ ਪਰ ਉਸ ਦਾਏ ਪੀਛਾ ਕਰਤੀ ਹੈ। ਬਿਗ ਬੀ ਅਮਿਤਾਭ ਬੱਚਨ ਤੇ ਪਿਕਰਾਜ ਕੀਤਾ ਕਿਸ਼ੋਰ ਦਾ ਗੀਤ ਹੈ ਖੂਨ ਕਾ ਬਦਲਾ ਖੂਨ, ਖੂਨ ਕਾ ਬਦਲਾ ਖੂਨ, ਖੂਨ ਕਾ ਬਦਲਾ ਖੂਨ। ਇਸ ਬੰਦੇ ਨੇ ਦਿੱਲੀ ਕਮੇਟੀ ਨੂੰ 2 ਕਰੋੜ ਰੁਪਇਆ ਦਿੱਤਾ, ਤੋਏ ਤੋਏ ਹੋ ਰਹੀ ਹੈ ਸਿਰਸੇ ਦੀ। ਮਨਜੀਤ ਸਿੰਘ ਜੀ ਕੀ ਕਹਿੰਦੇ ਕਿ ਪਿੱਛੇ ਰਹੀਏ ਰਾਜਨੀਤੀ ਕਰਨ ਦਾ ਮੌਕਾ, ਦਿੱਲੀ ਕਮੇਟੀ ਦੀ ਸੇਵਾ ਮਿਲਣ ਉਪਰੰਤ ਵਾਪਸ ਕੀਤਾ ਜਾਵੇਗਾ, ਤੁਹਾਡਾ ਨਜ਼ਰੀਆ ਕੀ ਹੈ? ਪਹਿਲੀ ਗੱਲ ਤੇ ਇਹ ਆ ਜੀ, ਅਮਿਤਾਭ ਬੱਚਨ ਦਾ ਕੇਸ ਅਜੇ ਤੱਕ ਕਾਲ ਤਖ਼ਤ ਤੇ ਪੈਂਡਿੰਗ ਪਿਆ, ਕਿਉਂ ਸ਼ਿਕਾਇਤ ਆਈ ਸੀ ਵੀ 3 ਮੂਰਤੀ ਭਵਨ ਤੇ ਜਦੋਂ ਇੰਦਰਾ ਗਾਂਧੀ ਦੀ ਲਾਸ਼ ਪਈ ਸੀ ਤੇ ਉਹਦੇ ਕੋਲ ਖਲੋ ਕੇ ਇਹਨੇ ਬਕਾਇਦਾ ਤੌਰ ਤੇ ਦੂਰਦਰਸ਼ਨ ਤੇ ਕਿਹਾ ਸੀ ਕਿ ਖੂਨ ਕਾ ਬਦਲਾ ਖੂਨ, ਵੀ ਇਸ ਲਾਸ਼ ਦੇ ਛਿੱਟੇ ਉਹਨਾਂ ਦੇ ਘਰਾਂ ਤੱਕ ਜਾਣੇ ਚਾਹੀਦੇ ਆ ਜੇ ਲੋਕਾਂ ਨੇ ਕਤਲ ਕੀਤਾ। ਉਸ ਤੋਂ ਬਾਅਦ 3 ਦਿਨ ਦਿੱਲੀ ਦੇ ਵਿੱਚ ਜੋ ਹੋਇਆ ਉਹ ਸਾਰੀ ਦੁਨੀਆਂ ਨੇ ਪਤਾ, ਸਿੱਖਾਂ ਦਾ ਜਿਵੇਂ ਵਰਤਾਵਾ ਕੀਤਾ ਗਿਆ, ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਗਲਾਂ ਚ ਟੈਰ ਪਾਏ ਗਏ, ਧੀਆਂ ਭੈਣਾਂ ਦੀ ਇਸ਼ਤਾਂ ਰੋਣੀਆਂ ਗਈਆਂ। ਅਰਜਨ ਸਿੰਘ ਜਿਹਨੂੰ ਤੁਸੀਂ ਫੀਲਡ ਮਾਰਸ਼ਲ ਦਾ ਰੈਂਕ ਦਿੱਤਾ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਗਜੀਤ ਸਿੰਘ ਜਿਹਨੇ ਬੰਗਲਾਦੇਸ਼ ਆਜ਼ਾਦ ਕਰਾਇਆ ਸੀ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੀ ਜਿਹੜੀ ਗੱਡੀ ਸੀ ਉੱਤੇ ਇੱਟਾਂ ਵੱਜੀਆਂ ਸਭ ਤੋਂ ਪਹਿਲਾਂ, ਤੇ ਜਦੋਂ ਤਤਕਾਲੀ ਪ੍ਰਧਾਨ ਮੰਤਰੀ ਨੂੰ ਪੁੱਛਿਆ ਗਿਆ ਤੇ ਕਹਿੰਦਾ ਵੀ ਜਦ ਬੜਾ ਦਿਖਦਾ ਹੈ ਤੋ ਧਰਤੀ ਤੋਂ ਹਿਲਦੀ ਹੈ, ਇਸ ਕਰਕੇ ਉਹ ਘਟਨਾ ਜਿਹੜੀ ਮੰਦਭਾਗੀ ਵਾਪਰੀ ਸੀ ਨਹੀਂ ਸੀ ਵਾਪਰਨੀ ਚਾਹੀਦੀ। ਅਮਿਤਾਭ ਬੱਚਨ ਦੀ ਜੀ ਕੇ ਕਹਿ ਰਿਹਾ ਵੀ ਸਾਡੇ ਕੋਲ ਉਹਦੀ ਰਿਕਾਰਡਿੰਗ ਹੈਗੀ ਅਜੇ ਤੇ ਜਿਹੜੀ ਦੂਰਦਰਸ਼ਨ ਤੇ ਉਹਨੇ ਬਿਆਨ ਦਿੱਤਾ ਸੀ। ਅਮਿਤਾਭ ਬੱਚਨ ਅੱਜ ਤੋਂ ਕੋਈ 10 ਸਾਲ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਸੀ, ਤੁਹਾਨੂੰ ਪਤਾ ਕਾਫੀ ਰੌਲਾ ਪਿਆ, ਤੜਕੇ 4 ਵਜੇ ਉਹ ਮੱਥਾ ਟੇਕਣ ਆਇਆ ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਨੇ ਉਹਦੇ ਵਾਸਤੇ ਇਨਫੋਰਮੇਸ਼ਨ ਆਫਿਸ 4 ਵਜੇ ਖੋਲਿਆ। ਜਦੋਂ ਖੋਲਿਆ ਤੇ ਥੜੇ ਪਾਸੇ ਬੀਰ ਬਾਬਾ ਬੁੱਢਾ ਸੀ ਜਿਹੜੀ ਸੀ ਉੱਥੋਂ ਨੇ ਸੋਚਿਆ ਵੀ ਇਹ ਦਰਵਾਜ਼ਾ ਥੱਲਿਓ ਖੋਲ ਕੇ ਤੇ ਉਸ ਉੱਪਰ ਲੈ ਜਾਈਏ ਇਨਫੋਰਮੇਸ਼ਨ ਆਫਿਸ ਦੇ ਵਿੱਚ। ਬੀਰ ਬਾਬਾ ਬੁੱਢਾ ਤੋਂ ਉਹਨੇ ਜਾਣ ਤੋਂ ਇਨਕਾਰ ਕਰਤਾ, ਉਹਨੇ ਕਿਹਾ ਬਾਹਰ ਚਲੇ, ਉਹਨੇ ਸ਼੍ਰੋਮਣੀ ਕਮੇਟੀ ਦਾ ਤਾਂ ਸਨਮਾਨ ਤੱਕ ਨਹੀਂ ਛੱਡਿਆ। ਇਹ ਤਿਆਰ ਸਨ ਕਿ ਸਨਮਾਨ ਵੀ ਦਿਓ, ਮਾਡਲ ਵੀ ਦਿਓ, ਚਾਹ ਵੀ ਪੈਸੇ, ਉਹਨੇ ਸਨਮਾਨ ਨਹੀਂ ਛੱਡਿਆ। ਅਕਾਲ ਤਖ਼ਤ ਦੇ ਉੱਤੇ ਉਹਨੇ ਲਿਖਤੀ ਭੇਜਿਆ, ਉਹਨੇ ਭੇਜਿਆ ਜਾਂ ਕਿਸੇ ਹੋਰ ਨੇ ਲਿਖਿਆ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਉਹ ਟਾਈਪ ਹੁੰਦੇ ਆ ਸਭ ਕੁਛ ਕੀ ਪਤਾ ਲੱਗਦਾ। ਉਹਦੇ ਵਿੱਚ ਉਹਨੇ ਆਪਣੇ ਆਪ ਨੂੰ ਨਿਰਦੋਸ਼ ਦੱਸਿਆ ਕਿ ਮੈਂ ਨਿਰਦੋਸ਼ ਹਾਂ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਹੁਣ ਜੀ ਕੇ ਸਾਹਿਬ ਕਹਿੰਦੇ ਉਹ ਤੇ ਟੀਵੀ ਤੇ ਨਿਰਦੋਸ਼ ਵਾਲੀ ਕਿਹੜੀ ਗੱਲ ਆ, ਉਹ ਮਾਮਲਾ ਅਜੇ ਤੱਕ ਕਾਲ ਤਖ਼ਤ ਤੇ ਪੈਂਡਿੰਗ ਹੈ ਤੇ ਸਿਰਸਾ ਸਾਹਿਬ ਨੇ ਉਹਦੇ 2 ਕਰੋੜ ਰੁਪਏ ਸੱਟ ਕਰ ਲਏ। ਹੁਣ ਜੇ ਕਹੀਏ ਭੁੱਖਿਆਂ ਨੰਗਿਆਂ ਦੀ ਦਿੱਲੀ ਕਮੇਟੀ ਬਣੀ ਪਈ ਹੈ ਇਸ ਵੇਲੇ ਜੋ ਹਾਲਾਤ ਤੇ, ਤੇ ਸਿਰਸਾ ਸਾਹਿਬ ਕਰਨਗੀ, ਪੈਸੇ ਤੇ ਹੈ ਕਿਤੇ ਨੀ, ਗੋਲਕ ਤੇ ਜਿਹੜੀ ਪਹਿਲਾਂ ਹੀ ਖਾਧੀ ਜਾਂਦੀ ਆ, ਤੇ 2 ਕਰੋੜ ਸੈਪਟ ਕਰ ਲਏ ਤੇ ਜੀ ਕੇ ਦੇ ਉਹਦਾ ਰਿਹਾ ਕੜਾ ਨੋਟਿਸ। ਭਾਈ ਕੀ ਜਿਹੜੀ ਇਹਨੇ ਤੋਂ ਗੱਲ ਕਹੀ ਸੀ ਖੂਨ ਕਾ ਬਦਲਾ ਖੂਨ ਤੇ ਚਿੱਟੇ ਇਹਨਾਂ ਦੋਸ਼ੀਆਂ ਦੇ ਘਰਾਂ ਤੱਕ ਜਾਣੇ ਚਾਹੀਦੇ ਆ, ਉਹ ਗੱਲ ਭੁੱਲ ਗਏ? ਜੇ ਨਹੀਂ ਭੁੱਲੇ
ਤੇ ਸਪਸ਼ਟ ਕਰੋ ਜੇ ਭੁੱਲ ਗਏ ਹੋ ਤੇ ਫਿਰ ਸਾਡੇ ਕੋਲ ਜਦੋਂ ਸੇਵਾ ਆਏਗੀ ਅਸੀਂ 2 ਕਰੋੜ ਰੁਪਇਆ ਇਹਦੇ ਮੂੰਹ ਤੇ ਮਾਰ ਕੇ ਆਵਾਂਗੇ ਚੁੱਕ ਆਪਣੇ ਪੈਸੇ ਸੰਤਰੇ ਪੈਸੇ ਚਾਹੀਦੇ ਹੁਣ ਸਰਸਾ ਸਾਹਿਬ ਨੂੰ ਜਵਾਬ ਦੇਣਾ ਪਊਗਾ ਇਹਦੇ ਤੇ ਉਹ ਦਿੰਦੇ ਆ ਜਾਂ ਨਹੀਂ ਦਿੰਦੇ ਲੇਕਿਨ ਕਈ ਵਾਰੀ ਚੰਗਾ ਕਰਦੇ ਕਰਦੇ ਆਪਾਂ ਮਾੜਾ ਵੀ ਕਰ ਲੈਂਦੇ ਹਾਂ ਕੱਲ ਤੱਕ ਸਰਸਾ ਸਾਹਿਬ ਲੱਕੀ ਸਾਹਿਬ ਬਣਜਾਰ ਪਹਿਲੀ ਗੱਲ ਤੇ ਚੌਦਾਂ ਸਾਹਿਬ ਮੈਂ ਇਹਦੇ ਹੱਕ ਚ ਨੇ ਗੁਰੂ ਘਰ ਦੀਆਂ ਸਰਾਵਾਂ ਦੇ ਵਿੱਚ ਤੁਸੀਂ ਏਦਾਂ ਕਰੋਗੇ ਤਾਂ ਉੱਥੇ ਸੰਗਤਾਂ ਦੇ ਆਉਣ ਜਾਣ ਦੀ ਜਗ੍ਹਾ ਹੈਗੀ ਜੇ ਸੰਗਤਾਂ ਆ ਕੇ ਰਹਿਣਗੀਆਂ ਕਣ ਪਾਉਣਗੀਆਂ ਫਿਰ ਤੁਸੀਂ ਕੀ ਕਰੋਗੇ ਉੱਥੇ ਕਰੋਨਾ ਵਾਲੂ ਕੋਈ ਘਟੂਗਾ ਤੁਹਾਡੇ ਕੋਲ ਆਪਣੇ ਸਕੂਲ ਖਾਲੀ ਪਈ ਹੈ ਤੁਹਾਡੇ ਕੋਲ ਆਪਣੇ ਕਾਲਜ ਖਾਲੀ ਪਏ ਤੁਸੀਂ ਉਹਨੂੰ ਪੜ੍ਹਾਓ ਉੱਥੇ ਜਿੱਥੇ ਬਿਲਕੁਲ ਕੋਈ ਆਵਾਜਾਈ ਨਹੀਂ ਹੈਗੀ ਉਹ ਤੁਸੀਂ ਕੋਈ ਨੀ ਦਿੱਤੇ ਜੇ ਤੁਸੀਂ ਕੀ ਸਰਾਵਾਂ ਦੇ ਰਹੇ ਹੋ ਤੇ ਲੱਕੀ ਸਾਹਿਬ ਬੰਜਾਰਾ ਹਾਰ ਦੇ ਵਿੱਚ ਇਹਨਾਂ 400 ਬੈਡ ਲਾ ਤੇ ਲਓ ਜੀ ਤੁਸੀਂ ਕਰੋਨਾ ਦੇ ਮਰੀਜ਼ ਇੱਥੇ ਰੱਖ ਸਕਦੇ ਜਦੋਂ ਕੱਲ ਪਹਿਲਾਂ ਉਹਨਾਂ ਦੇ ਮੰਤਰੀ ਆਇਆ ਉਹਨਾਂ ਕਹਿੰਦੀ ਆਹ ਚੀਜ਼ ਲਿਆਓ ਇਹ ਉਹ ਚੀਜ਼ ਲਿਆਓ ਇਹ ਲਿਆਓ ਫਿਰ ਇਹਨੂੰ ਪੈਦਾ ਕਰਨੀ ਕੀ ਸਹੀ ਸਭ ਕੁਛ ਪੈਦਾ ਕਰਨਾ ਪਿਆ ਹੁਣ ਅਜੇ ਤੱਕ ਮੇਰੇ ਨੋਟਿਸ ਨੀ ਕੋਈ ਮਰੀਜ਼ ਆਇਆ ਨਹੀਂ ਆਇਆ ਜਿਹੜਾ ਡਾਇਲਿਸਿਸ ਸੈਂਟਰ ਖੋਲਿਆ ਸੀ ਉੱਥੇ ਇੱਕ ਮਰੀਜ਼ ਦੀ ਮੌਤ ਹੋਣ ਤੋਂ ਬਾਅਦ ਮੁੜ ਕੇ ਉਹ ਬੰਦ ਪਿਆ ਅੱਜ ਤੱਕ ਇਸ ਵੇਲੇ ਇਸ ਕਰਕੇ ਅੱਗਾ ਦੌਰ ਤੇ ਪਿੱਛਾ ਚੋਲੀ ਗੱਲ ਨਾ ਕਰੂ ਲੇਕਿਨ ਇਹ ਚੀਜ਼ ਹੁਣ ਜਿਹੜੀ ਲਾਵਾ ਫੜੇ ਗਲਤੀ ਹੈ ਨਾ ਲੋਕਾਂ ਚ ਚਰਚਾ ਦਾ ਵਿਸ਼ਾ ਬਣੇਗਾ ਲਾਲਾ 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 ਸਾਡੇ ਕੌਮ ਦੇ ਜਿਹੜੇ ਉਹ ਆਗੂ ਨੇ ਉਹਨਾਂ ਨੇ ਸਿਰਫ ਇਹੀ ਕੀਤੀ ਹੈ ਇਹੀ ਹੈ ਹੋਰ ਕੁਛ ਨਹੀਂ ਸ਼ਹੀਦਾਂ ਦੀਆਂ ਕੀਤੀਆਂ ਹੋਈਆਂ ਸਾਡੇ ਵੱਡ ਵਡੇਰਿਆਂ ਦੀਆਂ ਬਾਬਿਆਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਅਤੇ ਸਿਰਫ ਫੜਾ ਮਾਰਨ ਜੋਗੇ ਨੇ ਕਰਨ ਲਈ ਕਰਨ ਜੋਗੇ ਕੁਛ ਨਹੀਂ ਹੈਗੇ ਇਹ ਕੱਲ੍ਹ ਦੀ ਗੱਲ ਆ ਤੁਸੀਂ ਕਹਿ ਰਹੇ ਹੋ ਵੀਡੀਓ ਪਈ ਆ ਹਾਂਜੀ ਜੀ ਕੇ ਸਾਹਿਬ ਤੁਹਾਡੇ ਕੋਲ ਵੀਡੀਓ ਪਈ ਵੀਡੀਓ ਹੋਰਨਾਂ ਲੋਕਾਂ ਕੋਲ ਵੀ ਪਈ ਆ ਉਸ ਵਕਤ ਚਲੋ ਦੂਰਦਰਸ਼ਨ 'ਤੇ ਆਇਆ ਬਹੁਤ ਸਾਰੇ ਕਹਿ ਰਹੇ ਤੁਸੀਂ ਕਢਾਈ ਹੋਊਗੀ ਕਢਾ ਵੀ ਸਕਦੇ ਹੋ ਉਦੋਂ ਨਿਕਲੀ ਵੀ ਹੋਊਗੀ ਵਿਰੋਧ ਕਰਨ ਵਾਲੇ ਕਢਾਈ ਵੀ ਹੋਊਗੀ ਤੁਹਾਡੇ ਕੋਲ ਹੈਗੀ ਵੀ ਆ ਕਰ ਦਿਓ ਪਬਲਿਕ ਤੁਸੀਂ ਵੀ ਤਾਂ ਰਾਜਨੀਤੀ ਕਰਦੇ ਹੋ ਨਾ ਜੀ ਕੇ ਸਾਹਿਬ ਕਰੋ ਪਬਲਿਕ ਪਤਾ ਲੱਗੇ ਵੀ ਆਹ ਲੈ ਵੀ ਤੂੰ ਬੋਲਿਆ ਸੀ ਸੁਣਿਆ ਤਾਂ ਸਾਰਿਆਂ ਨੇ ਉਦੋਂ ਹਾਂਜੀ ਸੁਣਿਆ ਸਾਰਿਆਂ ਨੇ ਕਿਹਾ ਇਹਨੇ ਮੁੱਕਰੇ ਚਾਹੇ ਨਾ ਮੁੱਕਰੇ ਗੱਲ ਵੱਖਰੀ ਹੈ ਅਤੇ ਜਿਹੜੀ ਤੁਸੀਂ ਗੱਲ ਬਹੁਤ ਵਧੀਆ ਕਹੀ ਹੈ ਕਿ ਤੁਹਾਡੇ ਕੋਲ ਸਕੂਲ ਕਾਲਜ ਖਾਲੀ ਪਏ ਨੇ ਤੁਸੀਂ ਟੈਂਪਰੇਰੀ ਉੱਥੇ ਬਣਾਓ ਇੱਥੇ ਕੀ ਪਤਾ ਕਿੱਦਾਂ ਦੇ ਬੰਦੇ ਨੇ ਆ ਕੇ ਕੀ ਕਰਨਾ ਉੱਥੇ ਤੁਹਾਡੀਆਂ ਸਰਾਵਾਂ ਦੇ ਵਿੱਚ ਪਹਿਲਾਂ ਕਿਹੜਾ ਕੋ ਉੱਥੇ ਸਾਰਾ ਕੁਛ ਮਤਲਬ 100% ਕਿ ਸਹੀ ਕੰਮ ਤੁਸੀਂ ਕਰਾ ਰਹੇ ਜਾਂ ਹੋ ਰਿਹਾ ਉੱਥੇ ਸਰਾਵਾਂ ਦੇ ਕਮਰੇ ਦਰਬਾਰ ਸਾਹਿਬ ਦੇ ਤਾਂ VIP ਬੁੱਕ ਨੇ ਪਾਤੜ ਬੰਦੇ ਨੂੰ ਤਾਂ ਮਿਲਦਾ ਨਹੀਂ ਉੱਥੇ ਉੱਥੇ ਤਾਂ ਬਾਬਾ ਨਾਨਕ ਆ ਗਿਆ ਕਿਤੇ ਭੇਸ ਬਦਲ ਕੇ ਇਹਨਾਂ ਨੇ ਇਹਨੂੰ ਡੰਡੇ ਮਾਰ ਕੇ ਬਾਹਰ ਕੱਢ ਦੇਣਾ ਵੀ ਚੱਲ ਬਈ ਇਹਨਾਂ ਨੇ ਉਹਨਾਂ ਕੋਲ ਰਿਸ਼ਵਤ ਲੈਣੀ ਹੈ ਇਹੋ ਜਿਹੇ ਉੱਥੇ ਧੂਤੇ ਬੈਠੇ ਨੇ ਕਿਸੇ ਆਮ ਬੰਦੇ ਨੂੰ ਕੋਈ ਵੀ ਬੰਦਾ ਜਾ ਕੇ ਤੁਸੀਂ ਆਪਣੇ ਉੱਥੇ ਜਾ ਕੇ ਕੋਈ ਬੁੱਕ ਕਰਾ ਕੇ ਵੇਖਿਓ ਹਾਂ ਕਮਰਾ ਵੀ ਦਿਓ ਸਾਨੂੰ ਬਈ ਫਰਮੈਸ਼ਾਂ ਦੇ ਉੱਤੇ ਤਾਂ ਕਮਰੇ ਬੁੱਕ ਹੁੰਦੇ ਨੇ ਲਾਗੇ ਹੋਟਲ ਆ ਉੱਥੇ ਚਲ ਜਾਓ ਤੁਸੀਂ ਰਹਿਣਾ ਤਾਂ ਰਹਿ ਲਓ ਅਸੀਂ NRI ਉੱਥੇ ਇੱਕ ਬਿਲਡਿੰਗ ਹੈਗੀ ਨਾ ਪਾਟੀ ਸਾਹਿਬ ਮੈਂ ਪਹਿਲਾਂ ਵੀ ਤੁਹਾਨੂੰ ਦੱਸੀ ਹੈ ਗੱਲ ਇੱਥੇ ਪੈਸੇ ਇਕੱਠੇ ਹੋਏ ਵੱਡੀ ਤਾਦਾਦ ਦੇ ਵਿੱਚ ਰੇਡੀਓ ਟੈਲੀਵਿਜ਼ਨ ਦਾ ਰਿਕਾਰਡਿੰਗ ਆ ਉਹਦੇ ਪ੍ਰਬੰਧਕ ਇੱਥੇ ਆਏ ਸੀ ਬੜੇ ਸਵਾਲ ਕੀਤੇ ਸੀ ਸਾਡੇ ਲਿਸਨਰ ਜਿਹੜੇ ਸੀਗੇ ਕਿਸੇ ਨੇ ਪੱਖੇ ਲੈ ਲਏ ਕਿਸੇ ਨੇ ਕੁਛ ਲੈ ਲਿਆ ਕਿਸੇ ਨੇ ਕੁਛ ਲੈ ਲਿਆ ਕਿਸੇ ਨੇ ਕੁਛ ਲੈ ਲਿਆ ਉਦੋਂ ਲੱਖਾਂ ਰੁਪਈਆ ਇਕੱਠਾ ਕਰਕੇ ਅਸੀਂ ਦਿੱਤਾ ਇਹਨਾਂ ਨੂੰ ਹੈ ਜੀ ਪਰ ਅਸੀਂ ਇੱਕ ਗੱਲ ਕਹੀ ਮੈਂ ਰੰਗਲਾ ਪੰਜਾਬ ਦੀ ਮੈਂ ਕਿਹਾ ਪੈਸੇ ਸਰੋਤਿਆਂ ਦੇ ਮੇਰਾ ਨਾਂ ਨਾ ਲਿਖਿਓ ਉੱਥੇ ਰੰਗਲਾ ਪੰਜਾਬ ਦਾ ਨਾਂ ਨਹੀਂ ਆਉਣਾ ਚਾਹੀਦਾ ਉੱਥੇ NRI ਜਿਹੜੀ ਬਿਲਡਿੰਗ ਬਣੀ ਹੈ ਨਾ ਦਰਬਾਰ ਸਾਹਿਬ ਦੇ ਪਰਲੇ ਪਾਸੇ ਜਿਹੜੀ ਇੱਕ ਹਨਾ ਇੱਥੋਂ ਉਦੋਂ ਚੰਦ ਰੇਡੀਓ ਪ੍ਰੋਗਰਾਮ ਸੀਗੇ ਚੰਦ ਰੇਡੀਓ ਵਰਲਡ ਵਾਈਡ ਚੰਦ ਰੇਡੀਓ ਪ੍ਰੋਗਰਾਮ ਸੀ ਉਹਨਾਂ 'ਚ ਰੰਗਲਾ ਪੰਜਾਬ ਸੀ ਅਤੇ ਪਤਾ ਨਹੀਂ ਕਿੰਨੇ ਲੱਖ ਰੁਪਇਆ ਇਕੱਠਾ ਹੋਇਆ ਸੀ ਇੱਥੋਂ ਭਲਿਆ ਵੇੜਾ ਦੀ ਮੈਂ ਗੱਲ ਕਰਦਾ ਅਸੀਂ ਕਿਹਾ ਮੇਰਾ ਨਾਂ ਨਾ ਲਿਖਿਓ ਮੈਂ ਵੀ ਗੱਲ ਕਹੀ ਪੈਸੇ ਮੇਰੇ ਨਹੀਂ ਗੇ ਇੱਥੇ ਮੇਰਾ ਨਾਂ ਨਹੀਂ ਹੋਣਾ ਚਾਹੀਦਾ ਇਹ ਜਿਨ੍ਹਾਂ ਨੇ ਸੇਵਾ ਲਈ ਉਹਨਾਂ ਦੇ ਲਿਸਟ 'ਚ ਕਦੇ ਨਾਂ ਪਾ ਕੇ ਰੱਖ ਛੱਡ ਦਿਓ ਉਹਨਾਂ ਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਇਹਨਾਂ ਦੇ ਵਿੱਚੋਂ ਦਾਨੀਆਂ ਨੂੰ ਵੀ ਸ਼ਾਇਦ ਕਮਰਾ ਉੱਥੇ ਨਾ ਮਿਲੇ ਉਸ NRI ਬਿਲਡਿੰਗ ਦੇ ਵਿੱਚ ਵੀ ਜਿਹੜੀ ਬਣੀ ਹੋਈ ਆ ਉਹਦੇ ਵਿੱਚ ਵੀ ਫਰਮਾਇਸ਼ਾਂ ਹੀ ਚੱਲਦੀਆਂ ਨੇ ਆਹ ਤਾਂ ਹਾਲਾਤ ਆ ਕੋਰੋਨਾ ਦੇ ਮਰੀਜ਼ਾਂ ਦੀ ਗਿਣਤੀ ਸਰਕਾਰੀ ਰਿਪੋਰਟ ਨਾਲੋਂ ਕਈ ਗੁਣਾ ਜ਼ਿਆਦਾ ਮੈਂ ਇੱਕ ਆਰਟੀਕਲ ਵੀ ਸਾਂਝਾ ਕਰਕੇ ਰਿਹਾ ਵੈਕਸੀਨ ਅਤੇ ਆਕਸੀਜਨ ਦੀ ਕਮੀ ਹਾਲੇ ਵੀ ਪਈ ਆ ਬਹੁਤ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਅੱਜ ਹੀ ਮੇਰੇ ਇੱਕ ਮਿੱਤਰ ਤੁਸੀਂ ਜਾਣਦੇ ਹੀ ਉਹਨਾਂ ਨੂੰ ਉਹਨਾਂ ਦੇ ਸਹੁਰਾ ਸਾਹਿਬ ਕੈਪਟਨ ਨੇ ਫੌਜ ਦੇ ਵਿੱਚ ਕਿੰਨੀ ਦੇਰ ਸੇਵਾ ਕੀਤੀ ਹੋਊਗੀ ਉਹਨਾਂ ਨੇ ਪਤਾ ਨਹੀਂ ਕਿਹੜੇ ਵੇਲੇ ਦੁਸ਼ਮਣ ਦੀ ਗੋਲੀ ਆਉਣੀ ਸੀਗੀ ਵਾਰ ਦੇ ਵਿੱਚ ਛਾਤੀ ਚੀਰ ਕੇ ਉਹ ਲੰਘ ਜਾਣੀ ਸੀ ਜਾਂ ਦੁਸ਼ਮਣ ਦੀ ਕਿਹੜੇ ਵੇਲੇ ਕਿੱਥੋਂ ਅੱਜ ਉਹ ਹੋਸਪਿਟਲ ਦੇ ਵਿੱਚ ਕਮਰਾ ਨਹੀਂ ਮਿਲ ਰਿਹਾ ਉਹਨਾਂ ਨੂੰ ਐਡਮਿਟ ਨਹੀਂ ਕੀਤਾ ਜਾ ਰਿਹਾ
हाँ जी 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 गल करके वेखो ते अथरू निकलदे ने यार आ हो रहा कॉलर ने पहला कॉल ले ली वेलकम जी मैडम को मार डाला और खून इनको इस खून के छिट्टे हर सिख के घर में पड़ने चाहिए खून का बदला खून ये उन्हें बालकोनी चिट्टा कुर्ता पजामा पा के शरेआम गया थी ये वर्डिंग थी योदी जी हाँ यही गल आ रही खून का बदला खून जो भी मतलब तो मैडम को मार डाला सिखों ने मैडम चिट्टा कुर्ता पजामा वगैरह वो बड़ा नेड़े सी ना जी राजीव गांधी दे हां राजीव दे बहुत नेड़े सी बड़े यारी सी ओ नाल ए फिर मां ओ मां समेत फिर मां बनाया सी उन्हें थैंक यू जी बस इतना ही सी जी थोड़ा क्रेडिट करवा दी मेहरबानी जी हां जी जिथो तक गल जी इन्होंने गल की स्पष्ट करती पे जो कुछ क्या चंगी गल एक मोर लगी पे ही बिल्कुल सच बोल रहे हैं ठीक गल कर रहे हैं लेकिन ये गल्लां जिहड़ियां वा कीतियां जानियां भी चाहीदियां भुलियां नहीं जानी चाहीदियां लेकिन किहदा हल वी क्यों कीता जाणा चाहीदा कोई ना जे वो काल तख्त एक नमाणा बन के अपनी लैटर लैके ने भेजी भी दसो जी मैनू जदों को मैं हाजिर होने लई तैयार काल तख्त मैं गल नहीं की जे कई ते मन्ने उन्हें मैं कही जी गलती मिथों होई है अकाल तख्त दा बख्शिन तख्त बड़िया नू माफ नहीं दिती है इन्हू माफी मिल सकती कोई गल नहीं लेकिन जो पेंडिंग हो मामला उदो तुसी ये काम करो माड़ी गल नहीं सी करना चाहिए अपने सरसा साहब क्योंकि तो होर मंगली चंगी गल सी इसी उन्हें कम करना चाहिए दूसरी जिहड़ी गल तुसी गल कीती कोरोना दी कोरोना चावला साहब बड़ी बुरी तरह जरा वध रहा छे मई नू जून ओ गुजरात दे विच जिहड़े सत शहर सी उन्हां दे विच इन्हां कहा जी 1745 जिहड़े ओ केस आए ने डैथ हुई लेकिन असली असी 17841 दस गुणा ज्यादा डेथ हुई लाशा जो सत्कार इन हालत माड़ी थी सरकार झूठ क्यों बोल रही इसे तरह तुम भोपाल जिनी गल कह जिते ताड़ी अपनी सरकार तुम कहने जी 104 मौत हुई 3581 मौत हुई जिसे 557 जड़िया लाशा सी साड़िया गई बाकी दबिया गई हरियाणे दे विच यही हालत यूपी दे इस वेले तुसीं वेखो जदों ब्लास्ट होया ना कोरोना ब्लास्ट होया ते सब तों वध लाशां लभण गईआं तुहानूं पता होया वी यूपी दे विच लोकां दे कोले इदां बल वी नहीं हैगा लाशां आण वास्ते लोकां ने लाशां जिहड़ियां दरिया च रोड़ी शुरू करतीआं हां आई खबर पढ़ी है जी मैं जमाखोरी एदी रिश्वत खोरी ते बंद की जाए कोई कमी आक्सीजन साडे कोल नहीं हैगी दिल्ली दे विच एक व्यक्ति ने 40 करोड़ की आक्सीजन वेची है दो नंबर दे विच ਉਹਦੇ ਵਿੱਚ ਕੱਲਾ ਬੰਦਾ ਨਹੀਂ ਹੋਏਗਾ ਉਹਦੇ ਵਿੱਚ ਇਹਨਾਂ ਦੇ ਵੱਡੇ ਵੱਡੇ ਢਿੱਡਾਂ ਵਾਲੇ ਆਗੂ ਵੀ ਸ਼ਾਮਲ ਹੋਏ ਬਿਲਕੁਲ 40 ਕਰੋੜ ਇਕੱਲਾ ਕਰ ਹੀ ਨਹੀਂ ਸਕਦਾ ਤੇ ਹੁਣ ਉਹ ਬੰਦਾ ਭਗੋੜਾ ਵਾ ਉਹਦੇ ਕੋਈ ਸੈਂਟਰ ਫੜ ਲਏ ਗਏ ਨੇ ਇਸ ਕਰਕੇ ਅਸਲੀਅਤ ਤੋਂ ਪਰਦਾ ਪਾਇਆ ਜਾ ਰਿਹਾ ਵਾ ਜਿਹੜੀਆਂ ਸਟੇਟਾਂ ਇਹਨਾਂ ਦੇ ਵਿਰੁੱਧ ਨੇ ਉੱਥੇ ਜਿਹੜੀ ਗੈਰ ਭਾਜਪਾ ਸਰਕਾਰਾਂ ਵਾਲੀ ਉੱਥੇ ਕਿਹਾ ਜਾਂਦਾ ਜੀ ਸਰਕਾਰ ਕੰਟਰੋਲ ਨਹੀਂ ਕਰ ਰਹੀ ਤੇ ਜਿਹੜੀਆਂ ਆਪਣੀਆਂ ਸਟੇਟ ਆ ਉੱਥੇ ਤੁਸੀਂ ਹਾਲ ਵੇਖੋ ਤੁਹਾਨੂੰ ਦੱਸ ਦਿੱਤਾ ਮੈਂ ਨਹੀਂ ਕਹਿ ਰਿਹਾ ਕੱਲ ਦੀ ਜਗ ਬਾਣੀ ਦੇ ਵਿੱਚ ਅਕਾਲ ਪਟੇਲ ਦਾ ਆਰਟੀਕਲ ਬੜਾ ਵੱਡਾ ਹੈ ਪੜ੍ਹ ਲਓ ਬਸ ਤੁਸੀਂ ਜੀ ਜਿਹਦੇ ਵਿੱਚ ਹੋਰ ਸਟੇਟਾਂ ਬਾਰੇ ਬੜਾ ਕੁਝ ਲਿਖਿਆ ਹੋਇਆ ਹਾਂਜੀ ਹਾਂਜੀ ਮੈਂ ਅੱਜ ਆਰਟੀਕਲ ਸਾਂਝਾ ਕੀਤਾ ਇੱਕ ਹੁਣੇ ਦੋ ਕੀਤੇ ਬਲਕਿ ਇੱਕ ਤੇ ਠੱਗੀ ਠੁੱਗੀਆਂ ਵਾਲਾ ਅੱਛਾ ਇੱਕ ਬੜਾ ਅਜੀਬੋ ਗਰੀਬ ਖਬਰ ਹੈ ਵੈਸੇ ਤਾਂ ਇਹੋ ਜਿਹੇ ਖਬਰਾਂ ਹੁੰਦੀਆਂ ਨੇ ਕਈ ਥਾਵਾਂ 'ਤੇ ਮਾਂ ਨੇ ਬੱਚੇ ਨੂੰ ਗਾਲਾਂ ਲਾਇਆ ਛਾਤੀ ਨਾਲ ਲਾਇਆ ਤਾਂ ਉਹਦੇ ਸਵਾਸ ਚੱਲਣ ਲੱਗ ਪਏ ਇਹ ਖਬਰ ਵੀ ਸੀਗੀ ਪੜ੍ਹਨ ਨੂੰ ਮਿਲੀ ਹੋਸਪਿਟਲ ਦੇ ਵਿੱਚ ਇੱਕ ਬਜ਼ੁਰਗ ਨੂੰ ਦੱਸਿਆ ਮ੍ਰਿਤਕ ਬੇਟੀ ਗੱਲ ਆ ਕੇ ਰੋਈ ਤਾਂ ਬਜ਼ੁਰਗ ਦੇ ਸਵਾਸ ਚੱਲਣ ਲੱਗ ਪਏ ਕੀ ਕਹਿਣਾ ਚਾਹੋਗੇ ਇਹ ਬੀਕਾਨੇਰ ਦੀ ਗੱਲ ਹੈ ਹੈ ਬੀਕਾਨੇਰ ਦੀ ਗੱਲ ਰਾਜਸਥਾਨ ਓਏ ਹੋਏ ਹਾਂ 70 ਸਾਲਾ ਬਜ਼ੁਰਗ ਸੀ ਆਕਸੀਜਨ ਤੇ
ਤੇ ਟੈਕਨੀਸ਼ੀਅਨ ਨੇ ਕਹਿਤਾ ਲਓ ਜੀ ਇਹਦੀ ਕਹਾਣੀ ਖਤਮ ਹੋ ਗਈ ਹੈ, ਡੈਥ ਹੋ ਗਈ ਹੈ। ਟੈਕਨੀਸ਼ੀਅਨ ਦੇ ਕਹਿਣ ਦੇ ਉੱਤੇ ਡਾਕਟਰਾਂ ਮੂੰਹ ਲਾਤੀ ਵੀ ਡੈਥ ਹੋ ਗਈ। ਤੇ ਧੀ ਜਦੋਂ ਬਾਪੂ ਦੇ ਲੰਮੇ ਪੈ ਦੇ ਗਲ ਤੇ ਲੋਈ ਤੇ ਉਹ ਹਿੱਲਣ ਲੱਗ ਪਿਆ, ਥੋੜੀ ਸਾਹ ਸ਼ੁਰੂ। ਤੇ ਜਦੋਂ ਡਾਕਟਰ ਆਏ ਫਿਰ ਫਟਾਫਟ ਫਿਰ ਡਾਕਟਰਾਂ ਦੀ ਪੁੱਛ ਪੜਤਾਲ ਹੋਈ ਵੀ ਕਿਹਨੇ ਕਿਹਾ ਇੰਨੀ ਗੱਲ ਵੀ ਇਹ ਡੈਥ ਹੋ ਚੁੱਕੀ। ਅੱਜ ਵੀ ਬੰਦਾ ਉਹ ਜਿੰਦਾ ਵਾ, ਅੱਜ ਵੀ ਬੰਦਾ, ਚਾਰ ਦਿਨ ਹੋ ਗਏ ਇਸ ਗੱਲ। ਅੱਛਾ, ਉਹ ਜਦੋਂ ਰੋਈ ਉਹਦੇ ਨਾਲ ਵੇਖੋ ਹੋ ਸਕਦਾ ਕਿ ਜਿਹੜਾ ਉਹਦੀ ਸਵਾਸ ਜਿਹੜੇ ਸੀਗੇ ਉਹ ਦਿਲ ਦੀ ਧੜਕਣ ਕਿਤੇ ਜਿੱਦਾਂ ਪ੍ਰੈਸ ਕਰਦੇ ਆਏ। ਹਾਂਜੀ, ਹਾਏ ਹਾਏ ਹਾਏ। ਤੇ ਹੁਣ ਦੱਸੋ ਹਸਪੀਟਲਾਂ ਦਾ ਕੀ ਹਾਲ ਤੁਹਾਡੇ ਸਾਹਮਣੇ ਆ। ਚਾਵਲਾਲ ਸਾਹਿਬ, ਸਾਡੀ ਬਦਕਿਸਮਤੀ ਇੱਕ ਹੈਗੀ ਹੈ ਬੜੀ ਵੱਡੀ। ਅੱਜ MBBS ਦੀ ਜਿਹੜੀ ਸੀਟਾਂ ਵਾ ਉਹ ਵਕਾਊ ਨੇ। ਜਿਹੜੇ ਬੱਚੇ ਡਿਜ਼ਰਵ ਕਰਦੇ ਉਹਨਾਂ ਕੋਲ ਪੈਸੇ ਨੀ ਵੀ ਕਰੋੜਾਂ ਰੁਪਏ ਖਰਚ ਕਰਕੇ MBBS ਡਿਗਰੀ ਲੈ ਲੈਣ। ਬਿਲਕੁਲ ਬਿਲਕੁਲ, ਫੀਸਾਂ ਸਰਕਾਰੀ ਹੱਥੋਂ ਜੇ ਨਹੀਂ ਜਾਰੀ ਕਰ ਦਿੱਤੀ ਵੀ ਗਰੀਬ ਬੰਦਾ ਪੜ੍ਹ ਨਹੀਂ ਸਕਦਾ। ਤੇ ਅਮੀਰਾਂ ਦੇ ਬੱਚੇ ਪੜ੍ਹਦੇ ਆ, ਪੈਸੇ ਦੇ ਕੇ ਪੜ੍ਹਦੇ ਆ। ਆਹ ਮੈਨੇਜਮੈਂਟ ਦੀਆਂ ਸੀਟਾਂ ਜੀ, ਕਿੰਨੀਆਂ ਸੀਟਾਂ ਦੀ? 40 ਸੀਟਾਂ ਮੈਨੇਜਮੈਂਟ ਦੀਆਂ ਵਾ। ਉਹ ਕਹਿੰਦੇ ਵੀ ਕਿੰਨੇ ਪੈਸੇ ਦਿੰਦਾ ਜੀ? 35 ਲੱਖ, 40 ਲੱਖ, 80 ਲੱਖ, 1 ਕਰੋੜ। ਜਿੰਨੇ ਬੰਦੇ ਦੇ ਪੈਸੇ ਦੇ ਕੇ ਸੀਟ ਵੀ ਪੜੂਗਾ ਕੀ? ਜੇ ਪੜ੍ਹ ਕੇ ਡਾਕਟਰ ਬਣੂਗਾ ਤਾਂ ਸਵਾਰੂਗਾ ਕੀ? ਸਵਾਰੂਗਾ ਕੀ? ਜੇ ਸਵਾਰੂਗਾ ਤੇ ਲੁੱਟਪਾ ਪਹਿਲਾਂ ਕਰੂਗਾ, ਮੈਂ ਆਪਣੇ ਪੈਸੇ ਪੂਰੇ ਕਰਾਂ? ਬਿਲਕੁਲ ਬਿਲਕੁਲ ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ। ਬੜੀ ਵਾਰੀ ਗੱਲ ਕਰ ਚੁੱਕੇ ਹਾਂ, ਸ਼ਾਇਦ ਕਾਲਰ ਸੀ। ਮੂਰਤੀਆਂ ਦੀ ਤਰ੍ਹਾਂ ਲਾਸ਼ਾਂ ਕੀਤੀਆਂ ਜਾ ਰਹੀਆਂ ਨੇ ਦਰਿਆ ਬੁਰਦ। ਬਿਹਾਰ ਦੇ ਵਿੱਚ ਮੈਂ ਖਬਰ ਪੜ੍ਹੀ ਸੀਗੀ, ਹੁਣੇ ਹੀ ਸਾਂਝੀ ਵੀ ਕੀਤੀ ਸਾਡੇ ਸਰੋਤਿਆਂ ਦੇ ਨਾਲ, ਬੜਾ ਰੋਣ ਵਾਲਾ ਕੰਮ ਆ। 144 ਲਾਸ਼ਾਂ, ਕਿਆ ਬਾਤ, ਕਿੰਨੀ ਦਰਦਨਾਕ ਸੀਨ ਹੋਊਗਾ, ਕੀ ਕਹਿਣਾ ਚਾਹੋਗੇ? ਜਿਹੜੀ ਬਿਹਾਰ ਸਰਕਾਰ ਆ ਜੀ, ਉਹ ਓਨ ਕਰਨ ਵਾਸਤੇ ਤਿਆਰ ਨੇ। ਉਹ ਕਹਿੰਦੇ ਸਾਡੀਆਂ ਲਾਸ਼ਾਂ ਹੀ ਨੀ ਹੈਗੀਆਂ। ਅੱਛਾ, ਇਹ ਲਾਸ਼ਾਂ ਪਿੱਛੋਂ ਰੁੜ ਕੇ ਆਈਆਂ ਨੇ ਭਾਈ। ਪਿੱਛੋਂ ਤਾਂ ਉੱਤਰ ਪ੍ਰਦੇਸ਼ ਤੁਹਾਡੇ ਪਿੱਛੇ ਹੈ ਕਿ ਨਹੀਂ? ਤੁਸੀਂ ਸਰਕਾਰ ਕੀਤੀ ਤੁਹਾਡੀ ਆ, ਇਹਨਾਂ ਦਾ ਕੱਢ ਕੇ ਕਰ ਦਿਓ ਸੰਸਕਾਰ। ਉਹਨਾਂ ਲਾਸ਼ਾਂ ਦਾ ਅਜੇ ਤੱਕ ਵੀ ਕੁਛ ਨੀ ਕੀਤਾ ਗਿਆ। ਸਿਰਫ ਇਹ ਹੈ ਵੀ ਜਦੋਂ ਛੱਲਾਂ ਵੱਜੀਆਂ, ਛੱਲਾਂ ਵੱਜਣ ਦੇ ਨਾਲ ਉਹ ਕਿਨਾਰੇ ਲੱਗ ਗਿਆ, ਕਿਨਾਰੇ ਲੱਗਣ ਕਰਕੇ ਸਾਹਮਣੇ ਗੱਲ ਆਈ ਵੀ 144 ਲੱਖਾਂ ਰੁੜ ਕੇ ਆਈਆਂ ਪਿੱਛੋਂ। ਜੀ ਜੀ, ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨੀ ਕੀਤੀ ਗਈ। ਹੁਣ ਸਰਕਾਰ ਜਿਹੜੀ ਗਾਂਹ ਧੱਕ ਕੇ ਗਾਂਹ ਲਿਸਟੇ ਨੂੰ ਭੇਜਦੀ ਆ ਤੇ ਜੈ ਇੱਥੇ ਸੰਸਕਾਰ ਕਰਦੀ ਆ, ਜੇ ਉਹਦਾ ਫੈਸਲਾ ਕੋਈ ਨੀ ਲੈ ਕੇ ਕਰਨਾ ਚਾਹੀਦਾ। ਇਹ ਹਾਲਤ ਆ ਸਾਡੀ ਹੁਣ ਦੇਸ਼ ਦੀ ਹੈ। ਜੇ ਆਉਣ ਵਾਲੇ ਸਮੇਂ ਜਿਸ ਤਰੀਕੇ ਦਾ ਕਰੋਨਾ ਤੀਸਰੀ ਲੇਅਰ ਜਿਵੇਂ ਆ ਰਹੀ ਹੈ, ਤੀਸਰਾ ਸਟੇਜ ਆ ਰਿਹਾ, ਕਿਉਂਕਿ ਰਾਜ ਹੀ ਕੋਈ ਨੀ ਗਾ। ਤੇ ਚਾਈਨਾ ਨੇ ਜੈਵਿਕ ਹਥਿਆਰਾਂ ਦੀ ਜਿਹੜੀ ਆ ਪਨੀਰੀ ਸ਼ੁਰੂ ਕਰ ਦਿੱਤੀ। ਹਾਂਜੀ ਹਾਂਜੀ, ਖਬਰ ਕੀਤੀ ਸਾਡੀ ਗੱਲ। ਅਮੈਰੀਕਾ ਨੇ ਉਸਦੇ ਬਗੈਰ ਤੋਂ ਚਿੰਤਾ ਪ੍ਰਗਟ ਕੀਤੀ ਆ, ਆਸਟ੍ਰੇਲੀਆ ਨੇ ਚਿੰਤਾ ਪ੍ਰਗਟ ਕੀਤੀ ਆ, ਬ੍ਰਾਜ਼ੀਲ ਨੇ ਚਿੰਤਾ ਪ੍ਰਗਟ ਕੀਤੀ। ਭਾਵੇਂ ਕਿ ਚਾਈਨਾ ਨੇ ਇੰਨੀ ਗੱਲ ਕਹਿਤੀ ਵੀ ਇਹ ਬੇਸਲੈਸ ਗੱਲਾਂ ਨੇ, ਇਹਨਾਂ ਚ ਸੱਚਾਈ ਕੋਈ ਨੀ, ਪਰ ਕਹਿੰਦੇ ਹੁੰਦੇ ਆ ਧੂਆ ਧੂਆ ਉੱਥੇ ਨਿਕਲਿਆ ਝੱਗ ਵਰਦੀ। ਬਿਲਕੁਲ ਬਿਲਕੁਲ, ਸਹਿਮਤ ਆ ਜੀ ਤੁਹਾਡੇ ਨਾਲ। ਬਟੇ ਸਾਹਿਬ, ਅਰਦਾਸ ਹੀ ਕਰੀਏ ਸਵੇਰੇ ਸ਼ਾਮ, ਤੁਸੀਂ ਜਾਣਦੇ ਹੋ ਬਾਬੇ ਦੇ ਦਰ ਦੇ ਉੱਤੇ, ਦੁਨੀਆਂ ਵਾਸਤੇ ਅਰਦਾਸ ਆਪਾਂ ਕਰਦੇ ਹਾਂ। ਸਰਬੱਤ ਦਾ ਭਲਾ ਮੰਗਦੀ ਹੈ ਸਿੱਖ ਕੌਮ, ਹਾਂਜੀ, ਸ਼ਾਂਤੀ ਬਣਾਈ ਰੱਖਣ ਦੀ ਆਪਾਂ ਅਰਦਾਸ ਬੇਨਤੀ ਦੋ ਜਿਹੜੀ ਕਰਦੇ ਹਾਂ। ਸੋ ਸਤਿਗੁਰੂ ਸਾਰਿਆਂ ਨੂੰ ਸਮਾਤ ਬਖਸ਼ੇ ਜੀ, ਇਹੀ ਕਹਿ ਸਕਦੇ ਹਾਂ। ਕੱਲ੍ਹ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਸਨ ਸਰਦਾਰ ਜਸਮੀਤ ਸਿੰਘ ਜੀ ਪੱਟੀ, ਮੈਂ ਤੁਹਾਡਾ ਦੋਸਤ ਅਤੇ ਹੋਸਟ ਦਿਲਬਾਗ ਸਿੰਘ ਚਾਵਲਾ। ਅਤੇ ਲਓ ਫਿਰ ਦਿਓ ਛੁੱਟੀਆਂ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਡਰਨਾ ਨਹੀਂ, ਡਰਾਉਣਾ ਨਹੀਂ। ਭੈ ਕਾਹੂ ਕੋ ਦੇਤ ਨਹਿ ਨਹਿ ਪਹਿਮਾਨ ਤਾਨ। ਸਤਿ ਸ੍ਰੀ ਅਕਾਲ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।